ਲਓ ਜੀ ਅਸੀਂ ਚੱਲੇ ਆ ਅੱਜ ਚੰਡੀਗੜ੍ਹ ਰੋਡ ਦੇ ਉੱਤੇ। ਉੱਥੇ ਜਿਹੜਾ ਇੱਕ ਮੰਦਿਰ ਹੈ ਬੜਾ ਮਸ਼ਹੂਰ ਹੈ, ਸੱਪਾਂ ਵਾਲਾ ਮੰਦਿਰ ਵੈਸੇ ਕਹਿੰਦੇ ਆ ਪੁਰਾਣੇ ਲੋਕ। ਤੇ ਵਾਲਾ ਪਿੰਡ ਜਿਹੜਾ ਵੱਜਦਾ ਵਾ ਉੱਥੇ ਚਹਿਲਾਂ ਵਾਲੇ ਮੰਦਿਰ ਕਹਿੰਦੇ ਆ। ਤੇ ਮੈਂ ਪਹਿਲਾਂ ਤਾਂ ਇਕੱਲਾ ਚੱਲਿਆ ਸੀਗਾ, ਫਿਰ ਮੈਂ ਆਪਦੇ ਭਰਾ ਨੂੰ ਫੋਨ ਕੀਤਾ, ਮੈਂ ਕਿਹਾ ਵੀ ਕੋਈ ਮੂਡ ਹੈਗਾ ਤਾਂ ਦੱਸ ਦੇ ਯਾਰ ਜਾਣਾ। ਤੇ ਫਿਰ ਯਾਰ ਮੇਰਾ ਰੈਡੀ ਹੋ ਗਿਆ, ਤੇ ਯਾਰ ਮੇਰਾ ਇੱਕੋ ਹੀ ਆ, ਆਹ ਦੇਖੋ ਜੀ। ਯਾਰਾਂ ਮਿੱਤਰੋਂ ਕੋਈ ਦੋ ਸ਼ਬਦ ਕਹਿਣੇ ਚਾਹੁੰਦੇ? ਦੋ ਸ਼ਬਦ ਆਪਾਂ ਇਹ ਕਹਿਣੇ ਆ ਜੀ, ਅੱਜ ਦੋਵੇਂ ਆਪਾਂ ਭਰਾ ਚੱਲੇ ਆ ਮੁਕਤੇਸ਼ਵਰ ਧਾਮ ਮੰਦਿਰ ਚਹਿਲਾਂ ਪਿੰਡ 'ਚ ਪੈਂਦਾ ਜੀ ਇਹ। ਤੇ ਹੁਣ ਇੱਕਦਮ ਪ੍ਰੋਗਰਾਮ ਆਪਣਾ ਬਣਿਆ, ਤੇ ਸੋਚਿਆ ਆਪਾਂ ਚਲੋ ਜਾ ਕੇ ਭੋਲੇਨਾਥ ਦੇ ਦਰਸ਼ਨ ਕਰ ਆਉਂਦੇ, ਮੱਥਾ ਟੇਕ ਆਉਂਦੇ ਆ, ਨਾਲ ਤੁਹਾਨੂੰ ਵੀ ਲੈ ਚੱਲਦੇ ਆ, ਨਾਲ ਦਿਖਾ ਦਾਂਗੇ ਹਾਂ ਵੀ ਕਿੱਥੇ ਪੈਂਦਾ। ਜਿਹੜੇ ਮੇਰੇ ਵੀਰ ਭੈਣ ਭਰਾ ਜਿਹੜੇ ਨਹੀਂ ਗਏ ਹੋਏ ਉਹਨਾਂ ਨੂੰ ਦਿਖਾਣੇ ਆ ਕਿੱਥੇ ਪੈਂਦਾ। ਇਹ ਆਪਾਂ ਚੰਡੀਗੜ੍ਹ ਰੋਡ ਤੋਂ ਬੁਹਾਰਾ ਟੱਪ ਕੇ ਅੱਗੇ ਮਿਲਦਾ ਸਾਨੂੰ ਚਹਿਲਾਂ ਪਿੰਡ ਸਮਰਾਲੇ ਕੋਲੇ, ਟੋਲ ਪਲਾਜ਼ਾ ਆਉਂਦਾ ਸਮਰਾਲੇ ਵਾਲਾ, ਉਹ ਟੱਪ ਕੇ। ਮੈਂ ਬਹੁਤ ਚਿਰ ਪਹਿਲਾਂ ਗਿਆ ਸੀਗਾ ਤੇ ਉਦੋਂ ਇੰਨਾ ਹੈ ਨਹੀਂ ਸੀਗਾ ਹਿਸਾਬ ਦਾ ਜਾਂ ਪਤਾ ਨਹੀਂ ਸੀਗਾ। ਤੇ ਆ ਹੁਣ ਮੈਂ ਕਿਹਾ ਚਲੋ ਦੇਖਦੇ ਆ, ਡਿਟੇਲਡ ਚੱਲਦੇ ਆ। ਤੇ ਮੈਂ ਨਿਕਲਿਆ ਸੀਗਾ ਜਦੋਂ, ਮੈਂ ਕਿਹਾ ਚਲੋ ਯਾਰ ਜਾਣਾ ਤਾਂ ਹੈਗਾ ਹੀ ਆ, ਤੇ ਆਪਾਂ ਵਲੌਗ ਵੀ ਬਣਾ ਲੈਂਦੇ ਆ। ਮਿਲਦੇ ਆ ਜੀ ਹੁਣ ਤੁਹਾਨੂੰ ਆਪਾਂ ਉੱਥੇ ਪਹੁੰਚ ਕੇ ਮਿਲਦੇ ਆ, ਜਦ ਤੱਕ ਤੁਸੀਂ ਵਿਊ ਦਾ ਨਜ਼ਾਰਾ ਲਓ ਜੀ। ਚੰਗਾ, ਮਿਲਦੇ ਆ ਜੀ। ਕ੍ਰੋਸ ਕਰ ਲਿਆ ਹੋਇਆ ਜੀ ਅਸੀਂ। ਇੱਥੇ ਟੋਲ ਪਲਾਜ਼ਾ ਤੇ ਕਿੰਨਾ ਪੈਂਦਾ ਆਪਾਂ ਨੂੰ? ਯਾਰ ਆਪਣਾ ਤਾਂ ਫ੍ਰੀ ਹੈਗਾ ਵਾ। ਅੱਛਾ, 3000 ਵਾਲਾ ਪਾਸ ਲਿਆ ਹੈ ਨਾ। ਠੀਕ ਹੈ ਠੀਕ 15 ਰੁਪਏ ਕੱਟੇ ਜਾਂਦੇ ਬਸ। ਉਦਾਂ ਵੈਸੇ ਬੰਦੇ ਕਿੰਨੇ ਕੱਟੇ ਜਾਂਦੇ ਆ? ਇਦਾਂ 80 ਰੁਪਏ ਸ਼ਾਇਦ ਕੱਟੇ ਜਾਂਦੇ। 80 ਰੁਪਏ ਸ਼ਾਇਦ। ਠੀਕ ਹੈ ਠੀਕ ਹੈ, ਜ਼ਿਆਦਾ ਨਹੀਂ ਹੈਗਾ ਹਲੇ। ਟੋਲ ਪਲਾਜ਼ਾ ਨਵਾਂ ਹੀ ਬਣਿਆ ਵਾ, ਇੰਨਾ ਚੱਲਦਾ ਵੀ ਨਹੀਂ ਹੈਗਾ ਇੱਥੇ। ਆਵਾਜਾਈ ਵੀ ਹਲੇ ਥੋੜੀ ਘੱਟ ਹੈਗੀ ਹੈ। ਠੀਕ ਹੈ, ਜਿੱਦਾਂ ਹੌਲੇ ਹੁਣ ਆਵਾਜਾਈ ਵਧੀ ਜਾਂਦੀ ਹੈ। ਇੱਥੇ ਸ਼ਿਵਰਾਤਰੀ ਵਾਲੇ ਦਿਨ ਬੜਾ ਉਹ ਹੁੰਦਾ ਵਾ, ਰਸ਼ ਹੁੰਦਾ ਵਾ। ਇਹ ਟੋਲ ਫ੍ਰੀ ਕਰਾ ਦਿੰਦੇ ਸ਼ਿਵਰਾਤਰੀ ਵਾਲੇ ਦਿਨ। ਅੱਛਾ, ਬੰਦੇ ਜਿਹੜੇ ਹੁੰਦੇ ਆ ਨਾ। ਅੱਛਾ, ਕਿ ਹਾਂ ਬਈ, ਕਿਉਂਕਿ ਜ਼ਿਆਦਾ ਮੋਸਟਲੀ ਲੁਧਿਆਣਾ ਇੱਥੇ ਆਇਆ ਹੁੰਦਾ। ਜਿਹੜੇ ਮੰਦਿਰ ਆਪਾਂ ਚੱਲੇ ਹੈਗੇ, ਮਾਨਤਾ ਬਹੁਤ ਹੈ ਇਹਦੀ, ਮਾਨਤਾ ਬਹੁਤ ਜ਼ਿਆਦਾ ਹੈਗੀ ਆ। ਤੇ ਇਹ ਪੈਂਦਾ ਆਪਣਾ ਚਹਿਲਾਂ ਪਿੰਡ, ਬਸ ਆ ਲਮੜਾ ਪਿੰਡ ਆ ਗਿਆ। ਤੇ ਹੁਣ ਆਪਾਂ ਪਹੁੰਚਣ ਵਾਲੇ ਆ ਚਹਿਲਾਂ ਪਿੰਡ। ਇਸ ਤੋਂ ਅਗਲਾ ਬਸ ਚਹਿਲਾਂ ਪਿੰਡ ਹੀ ਆ। ਰੋਡ ਦਾ ਵਿਊ ਦੇਖੋ ਜੀ ਤੁਸੀਂ, ਦੇਖੋ ਕਿੰਨੀ ਸਾਫ਼ ਸੁਥਰੀ, ਕਿੰਨਾ ਸੋਹਣਾ ਹਾਈਵੇ ਬਣਾਇਆ ਹੋਇਆ ਵਾ। ਇਹ ਹਾਈਵੇ ਚੰਡੀਗੜ੍ਹ ਆ ਜੀ, ਬਹੁਤ ਵਧੀਆ। ਇਹ ਬਾਹਰੋਂ ਬਾਹਰ ਕੱਢਿਆ ਹੋਇਆ ਵਾ, ਪਹਿਲਾਂ ਤਾਂ ਅੰਦਰ ਵੀ ਜਾਂਦੇ ਹੁੰਦੇ ਸੀਗੇ, ਇਹ ਹੁਣ ਬਾਹਰੋਂ ਬਾਹਰ ਕੱਢਤਾ ਹੋਇਆ। ਬਹੁਤ ਵਧੀਆ ਰੋਡ ਬਣਿਆ ਹੋਇਆ ਜੀ। ਇਹ ਕੋਈ ਰਸ਼ ਨਹੀਂ ਹੁੰਦਾ, ਕੋਈ ਇੰਨਾ ਭੀੜ ਭੜੱਕਾ ਨਹੀਂ ਹੈਗਾ। ਹੁਣ ਤਾਂ ਚੰਡੀਗੜ੍ਹ ਜਾਣਾ ਵੀ ਬਹੁਤ ਸੌਖਾ ਹੋ ਗਿਆ। ਪਹਿਲਾਂ ਤਾਂ 2.5 ਘੰਟੇ 3 ਘੰਟੇ ਲੱਗਦੇ ਹੁੰਦੇ ਸੀ, ਹੁਣ ਤਾਂ 2 ਘੰਟਿਆਂ 'ਚ ਬੰਦਾ ਚੰਡੀਗੜ੍ਹ ਪਹੁੰਚ ਜਾਂਦਾ। ਆਹ ਦੇਖੋ ਜੀ, ਆਪਾਂ ਇੱਧਰ ਦੀ ਜਾਣਾ ਬਸ ਆਪਾਂ ਪਹੁੰਚ ਗਏ। ਉਹ ਸਾਹਮਣੇ ਕਰਦਾ, ਇੱਧਰ ਦੀ ਗੱਡੀ ਮੁੜਦੀ ਆ। ਇਹ ਲਓ ਜੀ, ਆਪਾਂ ਪਹੁੰਚ ਗਏ। ਇਹ ਗੇਟ ਹੈ ਜੀ, ਪ੍ਰਾਚੀਨ ਮੁਕਤੇਸ਼ਵਰ ਮਹਾਦੇਵ ਮੁਕਤੀ ਧਾਮ ਚਹਿਲਾਂ। ਇਹ ਚਹਿਲਾਂ ਪਿੰਡ ਆ ਗਿਆ ਜੀ, ਇਹ ਸਟਾਰਟਿੰਗ ਹੈ ਪਿੰਡ ਦੀ। ਇਹ ਆਪਾਂ ਇਧਰੋਂ ਪਿੰਡ ਦੇ ਵਿੱਚ ਦੀ ਜਾਂਦੇ ਨੇ। ਪਹਿਲਾਂ ਇੱਥੇ ਇੰਨਾ ਘਰ ਨਹੀਂ ਸੀ ਬਣੇ ਹੋਏਗੇ, ਕੱਚਾ ਰੋਡ ਸੀਗਾ, ਕੱਚਾ ਜਿਹਾ ਰੋਡ ਸੀਗਾ ਜੀ, ਕੋਈ ਘਰ ਨਹੀਂ ਸੀਗਾ ਇੱਥੇ। ਹੁਣ ਤਾਂ ਲੋਕਾਂ ਨੇ ਜਗ੍ਹਾ ਖਰੀਦ ਕੇ ਆਪਣੇ ਆਪਣੇ ਘਰ ਪਾ ਲਏ ਹੋਏ ਆ। ਪਹਿਲਾਂ ਤਾਂ ਇੰਨਾ ਵਧੀਆ ਰੋਡ ਵੀ ਹੈ ਨਹੀਂ ਸੀ ਇਹ, ਹੁਣ ਤਾਂ ਬਹੁਤ ਸੋਹਣਾ ਬਣਾਤਾ ਹੈ। ਚਲਾ ਬਹੁਤ ਸੋਹਣਾ ਬਣਾਇਆ ਦੇਖੋ।
ਮੈਂ ਇੱਥੇ ਕੁਛ ਨਹੀਂ ਦੇਖਦਾ। ਹੁਣ ਬਹੁਤ ਸੋਹਣਾ ਮੰਦਰ ਬਣਾ ਦਿੱਤਾ।
ਇੱਥੇ ਤੁਸੀਂ ਆਓਗੇ ਤਾਂ ਤੁਹਾਨੂੰ ਬਹੁਤ ਹੀ ਸ਼ਾਂਤੀ ਫੀਲ ਹੋਏਗੀ। ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ। ਤੇ ਐਡਰੈਸ ਤੁਹਾਨੂੰ ਦੱਸ ਹੀ ਦਿੱਤਾ ਹੋਇਆ ਵਾ, ਚੰਡੀਗੜ੍ਹ ਰੋਡ ਤੋਂ ਜਦੋਂ ਪ੍ਰਾਚੀਨ ਮੰਦਰ ਵਾਲੇ ਪਾਸੇ, ਚੰਡੀਗੜ੍ਹ ਵਾਲੇ ਪਾਸੇ ਜਾਂਦੇ ਹੋ ਤਾਂ ਪ੍ਰਾਚੀਨ ਮੰਦਰ ਨਾਲ ਹੀ ਤੁਹਾਡੇ ਰਾਈਟ ਸਾਈਡ ਦੇ ਵਿੱਚ ਆਇਆ ਤਾਂ ਤੁਸੀਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਕੇ ਨਾ ਮੈਂ ਤਾਂ ਤੁਸੀਂ ਇੱਕ ਲਾਈਕ ਜਾਂ ਕਮੈਂਟ ਸਾਨੂੰ ਦਿਓ, ਉਹਦੇ ਨਾਲ ਸਾਨੂੰ ਮੋਟੀਵੇਸ਼ਨ ਮਿਲਦੀ ਹੈ ਤਾਂ ਕਿ ਅਸੀਂ ਹੋਰ ਤੁਹਾਨੂੰ ਵਧੀਆ ਵਧੀਆ ਜਗ੍ਹਾ ਦੇ ਦਰਸ਼ਨ ਕਰਾ ਸਕੀਏ। अपने आप में शूट कर रहे थोड़ा एक्सपीरियंस ਚਾਹ ਛੱਕ ਲਈਏ, ਚਾਹ ਛੱਕ ਲਈਏ।